श्री गुरु नानक देव जी का फरमान है, काहू विरावे बाल पढ़ावे। बच्चे की मुढ़ली सुचजी ते तंदुरुस्त परवरिश बहुत ही जरूरी है, ता जो वह अपनी समर्था पछाण सकन ते अपना संपूर्ण विकास करके समाज ते मातभूमि दे सुहपण विच वाधा कर सकन। इस काम नू ठीक तरह नाल व्यवंतन अते नेपरे चाड़न विच बस लाइब्रेरी भाव चलदी फिरदी लाइब्रेरी एक वधिया योगदान पा सकती है, जिस राही सब पढ़न योग समग्री किताबां रसाले बच्चों दीयां तस्वीरां वालियां किताबां टेप कीतियां किताबां वीडियो आदि पाठकां दी पहुंच विच लियांदियां जा सकदियां हन। इस प्रोग्राम अधीन बस लाइब्रेरी हर हफ्ते निश्चित पिंडां विच जावेगी अते सेवा प्रदान करेगी। इस समय पंजाब दे 12,428 पिंडां विच 20 लख तों वध बच्चे 3 तों 6 साल दी उम्र दे हन। विज्ञानिक खोज अनुसार बच्चों की बुद्धि 3 तों 8 साल की उम्र तक 80% प्रफुल्लित हो जाती है, बाकी की रहती सारी उम्र विच ये 20% विकसित होती है। जे पंजाबी मापे बच्चों की पढ़ाई और मानसिक प्रफुल्लता देना साधनों की वरतों नहीं करनगे तो निश्चय ही उन्होंने बच्चे अज ही नहीं सगों आने वाले समय विच सदा ही दिमागी तौर उत्ते जीवन की दौड़ विच पिछड़े रहेंगे। इस संताप तो बचाने लई ਅਤੇ ਪੰਜਾਬ ਦੀ ਉਨਤੀ ਵਿੱਚ ਇੱਕ ਨਿਗਰ ਹਿੱਸਾ ਪਾਉਣ ਵਾਸਤੇ ਸਾਨੂੰ ਬੱਚਿਆਂ ਤੋਂ ਲੈ ਕੇ ਬਜ਼ੁਰਗਾਂ ਤੱਕ ਵਿਦਿਆ ਦਾ ਚਾਨਣ ਘਰ ਘਰ ਪਹੁੰਚਾਉਣਾ ਹੋਵੇਗਾ। ਇਹ ਕੰਮ ਸੌਖਾ ਸਸਤਾ ਅਤੇ ਸਹੀ ਇੱਕ ਬੱਸ ਲਾਇਬ੍ਰੇਰੀ ਤੋਂ ਵੱਧ ਹੋਰ ਕੋਈ ਵੀ ਸਾਧਨ ਨਹੀਂ ਕਰ ਸਕਦਾ। ਪੰਜਾਬ ਦੀ 72% ਆਬਾਦੀ ਪਿੰਡਾਂ ਵਿੱਚ ਵਸਦੀ ਹੈ ਜਿੱਥੇ ਕਿ ਲਾਇਬ੍ਰੇਰੀ ਦੀ ਕੋਈ ਵੀ ਸੇਵਾ ਉਪਲਬਧ ਨਹੀਂ ਹੈ। ਇੱਕ ਬੱਸ ਲਾਇਬ੍ਰੇਰੀ ਰਾਹੀਂ ਹੀ ਘਰ ਘਰ ਵਿਦਿਆ ਦਾ ਚਾਨਣ ਵੰਡ ਕੇ ਅਸੀਂ ਨਾਗਰਿਕਾਂ ਨੂੰ ਇੱਕ ਉਸਾਰੂ ਰੁਝੇਵਾਂ ਦੇ ਸਕਦੇ ਹਾਂ। ਉਹਨਾਂ ਨੂੰ ਸਮਾਜਿਕ ਬੁਰਾਈਆਂ ਅਨਪੜ੍ਹਤਾ ਸ਼ਰਾਬ ਤੰਬਾਕੂ ਨਸ਼ਿਆਂ ਤੇ ਬੇਰੁਜ਼ਗਾਰੀ ਆਦਿ ਹੋਰ ਸਮਾਜੀ ਬਿਮਾਰੀਆਂ ਤੋਂ ਬਚਾ ਸਕਦੇ ਹਾਂ। ਲਾਇਬ੍ਰੇਰੀਆਂ ਪਾਠਕਾਂ ਲਈ ਹਰ ਤਰ੍ਹਾਂ ਦਾ ਗਿਆਨ ਅਤੇ ਜਾਣਕਾਰੀ ਦਾ ਸੋਮਾ ਹੁੰਦੀਆਂ ਹਨ। ਉਦਾਹਰਨ ਵਜੋਂ ਲਾਇਬ੍ਰੇਰੀ ਸੇਵਾਵਾਂ ਵਿਗਿਆਨ ਸਿਹਤ ਗਿਆਨ ਮਨੋਵਿਗਿਆਨ ਰੂਹਾਨੀ ਗਿਆਨ ਆਦਿ ਵਾਸਤੇ ਸਮੱਗਰੀ ਪ੍ਰਦਾਨ ਕਰਦੀਆਂ ਹਨ। ਜੇ ਅਸੀਂ ਪੰਜਾਬ ਨੂੰ ਉੱਨਤੀ ਦੀ ਦੌੜ ਵਿੱਚ ਸਭ ਤੋਂ ਅੱਗੇ ਲਿਜਾਣ ਦੇ ਇੱਛੁਕ ਹਾਂ ਤਾਂ ਇਸ ਨੂੰ ਪ੍ਰਫੁੱਲਿਤ ਕਰਨਾ ਚਾਹੁੰਦੇ ਹਾਂ ਤਾਂ ਇਹ ਬਹੁਤ ਜ਼ਰੂਰੀ ਹੈ ਕਿ ਅਸੀਂ ਲਾਇਬ੍ਰੇਰੀ ਦੀਆਂ ਸੇਵਾਵਾਂ ਛੇਤੀ ਤੋਂ ਛੇਤੀ ਆਰੰਭ ਕਰੀਏ। ਇਹ ਸੇਵਾਵਾਂ ਇੱਕ ਆਜ਼ਾਦ ਦੇਸ਼ ਦੇ ਨਾਗਰਿਕਾਂ ਨੂੰ ਸਫਲ ਇਨਸਾਨ ਬਣਾਉਣ ਵਿੱਚ ਵਿਸ਼ੇਸ਼ ਹਿੱਸਾ ਪਾਉਂਦੀਆਂ ਹਨ। ਇਸ ਲਈ ਜਦੋਂ ਤੱਕ ਪੰਜਾਬ ਪਬਲਿਕ ਲਾਇਬ੍ਰੇਰੀ ਬਿੱਲ ਪਾਸ ਨਹੀਂ ਹੋ ਜਾਂਦਾ ਤਾਂ ਪੰਜਾਬ ਦੇ ਹਰ ਪਿੰਡ ਕਸਬੇ ਅਤੇ ਸ਼ਹਿਰ ਵਿੱਚ ਵਧੀਆ ਲਾਇਬ੍ਰੇਰੀਆਂ ਦੀਆਂ ਸੇਵਾਵਾਂ ਪ੍ਰਦਾਨ ਨਹੀਂ ਕੀਤੀਆਂ ਜਾਂਦੀਆਂ ਉਦੋਂ ਤੱਕ ਇਹ ਬੱਸ ਲਾਇਬ੍ਰੇਰੀ ਲਾਹੇਵੰਦ ਸਾਬਤ ਹੋ ਸਕਦੀ ਹੈ। ਮੈਂ ਸਰਦਾਰ ਜਸਵੰਤ ਸਿੰਘ ਜੀ ਦਾ ਬਹੁਤ ਹੀ ਬਹੁਤ ਧੰਨਵਾਦੀ ਤ੍ਰਿਣੀ ਇਸ ਵੱਲੋਂ ਵੀ ਹਾਂ ਅਤੇ ਮੈਂ ਸਮਝਦਾ ਕਿ ਜਿਸ ਕੰਮ ਦੀ ਲੋੜ ਹੈ ਸਾਨੂੰ ਸਾਰਿਆਂ ਨੂੰ, ਸਾਡਾ ਇਹ ਗਰੀਬ ਇਲਾਕਾ ਹਲਕਾ ਪਿੰਡਾਂ ਵਿੱਚ ਜਿੰਨੇ ਲੋਕ ਵੱਸਦੇ ਨੇ ਉਹਨਾਂ 'ਚੋਂ ਮੈਂ ਸਮਝਦਾ ਕਿ ਅੱਜ ਵੀ ਸਾਡੇ ਬਹੁਤ ਸਾਰਾ ਭਾਈਚਾਰਾ ਗਰੀਬ ਲੋਕ ਹੀ ਵੱਸਦੇ ਨੇ ਤੋ ਮੈਂ ਸਮਝਦਾ ਉਹਨਾਂ ਵਿੱਚ ਇੱਕ ਐਜੂਕੇਸ਼ਨ ਦੀ ਸਿੱਖਿਆ ਨਾਲ ਇੱਕ ਪਿਆਰ ਕਰਨ ਦੀ ਚਿੜ ਪੈਦਾ ਕਰਨ ਲਈ ਉਹਨਾਂ ਨੇ ਇੱਕ ਉਪਰਾਲਾ ਕੀਤਾ ਤੋ ਮੈਂ ਇਹਨਾਂ ਦਾ ਬਹੁਤ ਧੰਨਵਾਦੀ ਹਾਂ ਕਿ ਆਪਣੀ ਕਿਰਤ ਕਮਾਈ ਦੇ ਵਿੱਚੋਂ ਜੋ ਇਹਨਾਂ ਨੇ ਕਮਾਈ ਕੀਤੀ ਹੈ ਗੁਰੂ ਮਹਾਰਾਜ ਨੇ ਇਹਨਾਂ ਨੂੰ ਸਮਰੱਥ ਬਖਸ਼ੀ ਹੈ ਕਿ ਅੱਜ ਸਾਨੂੰ ਮੋਬਾਈਲ ਲਾਇਬ੍ਰੇਰੀ ਇਸ ਇਲਾਕੇ ਦੇ ਲੋਕਾਂ ਨੂੰ ਦੇ ਰਹੇ ਨੇ ਇਸ ਲਈ ਮੈਂ ਇਹਨਾਂ ਦਾ ਬਹੁਤ ਬਹੁਤ ਧੰਨਵਾਦ।
मोबाइल लाइब्रेरी के घुंड चुकाई प्रोग्राम में बोलते हैं। बुलारिया ने दसिया इलाके के समूहिक विकास ते शिक्षा विस्तार लई लाइब्रेरी के महत्व को समझ के डॉक्टर जसवंत सिंह जो कि अमरीका विच रह रहे ने अपने इलाके के लोगों लई मोबाइल लाइब्रेरी के रूप में जो नायाब तोहफा दिता है वह अपने आप की एक मिसाल है। उन्होंने अपने इलाके की उन्नति ते तरक्की लई ये बड़मूला योगदान पा के ये दर्शा दिता है कि हालांकि वह हुण अमरीका के नागरिक हैं पर अजे भी वह अपनी जड़ां नाल जुड़े हुए हैं। डॉक्टर जसवंत सिंह मेरे बड़े पुराने अज तो 20 साल पुराने मित्र जिन्होंने उपराला शुरू किया है। नाल ही इस इलाके के विधायक सरदार जगदीश सिंह जी गर्चा अमरीका तो विशेष तौर पर आए मैरी लाइफ और इस पिंड के पतवंते सजनों मेरे दोस्त प्रिंसिपल प्रेम सिंह जी बजाज आए ने इस डॉक्टर अमृत आए ने बहुत ज़्यादा एक अज का जो फंक्शन है उस संबंधी मैं दो चार गलत जो कहनिया चाहूँगा। जो ये सोचना जाए कि समाज लई कुछ करना साडा फर्ज है समाज की सानू देन है तो सानू अगों समाज में नवैया बनाने लई कुछ ना कुछ जी देन देनी चाहिए है। ये गल जी है जिसने सोचना ही जाए जिसने विचार कर रही जाए तो समझ लो कि अद्धा मसला हल हो जाता है। जसवंत सिंह जी ये समझते हैं कि पढ़ाई की आदत पानी बच्चों को ही बहुत जरूरी है और बच्चों वास्ते लाइब्रेरी होनी उन्होंने लाइब्रेरी की आदत पानी जी बहुत जरूरी है। उन्होंने सारी उम्र लाइब्रेरियन भी काम किया और जी एजुकेशन है स्कूल एजुकेशन के उन्होंने बहुत काम किया। विशेष तौर के उत्ते मैं देखा है कि वो जे अमेरिका के यूनिट्स हैं पिंडा के छोटे छोटे यूनिट्स जो क्लस्टर्स ने उन्होंने इंचार्ज रहे और बड़ी क्लोजली उन्होंने एक्सपैरीमेंट किए हैं चाहे वह किसी एक्सपैरीमेंट से किसी एग्जामिनेशन का एडमिनिस्ट्रेशन का और या किसी करिकुलम का यह सारिया गलों के एक्सपैरीमेंट्स नो बड़े नेड़े जुड़े रहे और जुड़े होने करके इन्होंने तजर्बा इस गल का कि हर गल जो बंदा बाद हो गए अपने जीवन लिए अपने समाज लिए प्रतिबद्ध हो गए उन्होंने पता हो मेरा समाज है मैं जिस समाज के आया और मैं वही चाहना कि उसकी तरक्की हो गल जी है ना ये इन्हों के दिमाग में हमेशा रही है। यही वजह है कि पिछले पास देखते रहे झात मारते रहे इतों बहुत सारे लोग जाते हैं जेडे कि पिछले झात बड़ी घट मारते और जे मारते भी नहीं तो किसी ना किसी स्वार्थ न मारते इतने ये गल डॉक्टर जसवंत सिंह मैं कम अज कम नहीं वेखी। इस मौके से रंगारंग प्रोग्राम भी पेश किया गया इस मोबाइल लाइब्रेरी की स्थापना में सहयोग देने वाले इस मौके से सम्मानित किया गया। इस मौके पर डॉक्टर जसवंत सिंह नूं पंजाबी साहित्य अकैडमी लुधियाना वालों कुछ किताबां भेट कीतियां गईआं। मैडम मैरी राइफ ने उचेचे तौर पर अमरीका तो आके अमरीकी नामी लेखकां वालों बच्चों लई लिखियां गईआं कुछ किताबां भी डॉक्टर जसवंत सिंह नूं भेट कीतियां। डॉक्टर साहब जी पहले तुसीं अपने परिवार बारे ते अपनी पढ़ाई बारे चानण पाओ। मेरे परिवार असीं इस जड़ाहे पिंड दे रहण वाला परिवार आ मिस्त्री दा ते असी 1945 दे अहमगढ़ चले गए ते मेरे जेड़े छोटियां भैन भरा सब उधर ने एक भैन इधर वो लुधियाने ते बाकी मेरे माता जी भी उत्थे गए सी उत्थे पूरे होए ने सो ये पिंड छड़े असी 1945 दा पिंड छड़िया लेकिन साडी इत्थे जमीन है ते जेड़ी जमीन है असी पिता दी डैथ तो मगरों वो ट्रस्ट विच पाती ते वो ट्रस्ट दी जेड़ी भी इनकम है तो वो होर पैसे पा के असी स्कूल से खर्च करते हैं और वो साडा ये है भी अद्धा खर्च पिंड की पंचायत इकट्ठा करे तो दूसरा अद्धा असी दें जो प्रोजेक्ट होंगे वो अभी बैठ के सलाह कर लें।
ਡਾਕਟਰ ਸਾਹਿਬ ਤੁਸੀਂ ਇਹ ਫੈਸਲਾ ਲਾਇਬ੍ਰੇਰੀ ਦਾ ਕਦੋਂ ਤੇ ਕਿਵੇਂ ਲਿਆ? ਇਹ ਵੀ ਜਦੋਂ ਪੰਜਾਬ ਵਿੱਚ 500 ਸਾਲਾਂ ਮਨਾਇਆ ਜਾਂਦਾ ਸੀ, ਅਸੀਂ ਸੋਚਿਆ ਵੀ ਇਸ ਅਗਰ ਅਸੀਂ ਲਾਇਬ੍ਰੇਰੀਆਂ ਪਿੰਡਾਂ ਵਿੱਚ ਪ੍ਰਦਾਨ ਕਰੀਏ, ਇਸ ਤੋਂ ਵਧੀਆ 500 ਸਾਲਾਂ ਕਿਵੇਂ ਨਹੀਂ ਮਨਾਇਆ ਜਾ ਸਕਦਾ। ਅਤੇ ਜਦ ਅਸੀਂ ਦੇਖਿਆ ਬਈ ਇੱਥੇ ਪਬਲਿਕ ਲਾਇਬ੍ਰੇਰੀ ਐਕਟ ਹੀ ਨਹੀਂ ਹੈ, ਤੁਸੀਂ ਕੋਈ ਸਿਸਟਮ ਨਹੀਂ, ਕੋਈ ਇਨਫਰਾਸਟ੍ਰਕਚਰ ਨਹੀਂ, ਅਤੇ ਲਾਇਬ੍ਰੇਰੀਆਂ ਕਿਵੇਂ ਖੋਲ ਸਕਦੇ? ਫਿਰ ਮੈਂ ਪੰਜਾਬ ਲਾਇਬ੍ਰੇਰੀ ਐਸੋਸੀਏਸ਼ਨ ਨਾਲ ਮਿਲ ਕੇ ਇਹ ਕੋਸ਼ਿਸ਼ ਕੀਤੀ ਵੀ ਪਬਲਿਕ ਲਾਇਬ੍ਰੇਰੀ ਐਕਟ ਪਾਸ ਕੀਤਾ ਜਾਵੇ। ਉਹਦੀ ਉਹਨਾਂ ਨੇ ਅਕਤੂਬਰ 1997 ਵਿੱਚ ਸਬਮਿਟ ਕੀਤਾ, ਅਤੇ ਲੇਕਿਨ ਉਹ ਕਮੇਟੀਆਂ 'ਚ ਪਿਆ ਰਿਹਾ। ਸੋ IAS ਲੱਭੇ ਜਿਹੜੇ ਇਹਦੀ ਸਪੋਰਟ ਕਰਦੇ ਸੀ, ਕਿਉਂਕਿ ਪੋਲੀਟੀਕਲ ਸਪੋਰਟ ਕੋਈ ਕਿਸੇ ਪਾਸਿਓਂ ਨਹੀਂ ਸੀ। ਅਤੇ ਉਸ ਤੋਂ ਬਾਅਦ ਦੇਖਿਆ ਵੀ ਉਹ ਵੀ ਕਿਤੇ ਨਹੀਂ ਚੜ੍ਹਦਾ। ਜਦੋਂ ਕਿਸੇ ਸੈਕਟਰੀ ਨੂੰ ਪੂਰੀ ਜਾਣਕਾਰੀ ਦੇਈਦੀ ਹੈ, ਉਹਦੀ ਬਦਲੀ ਹੋ ਜਾਂਦੀ ਹੈ। ਫਿਰ ਮੈਂ ਸੋਚਿਆ ਵੀ ਇੱਕ ਨਹੀਂ ਕੰਮ ਹੋਣਾ, ਕੋਈ ਹੋਰ ਤਰੀਕਾ ਲੱਭਿਆ। ਉਹ ਤਰੀਕਾ ਸੀ ਮੋਬਾਈਲ ਲਾਇਬ੍ਰੇਰੀ ਬਣਾਈ ਜਾਵੇ, ਬਣਾ ਕੇ ਪਿੰਡਾਂ ਵਿੱਚ ਲਿਜਾਈ ਜਾਵੇ। ਕਿਹੜੇ ਪਿੰਡ ਸਲੈਕਟ ਕੀਤੇ ਜਾਣ, ਆਪਣੇ ਪਿੰਡ ਤੋਂ ਵਧੀਆ ਕਿਹੜਾ ਪਿੰਡ ਹੁੰਦਾ? ਸੋ ਆਪਣਾ ਪਿੰਡ ਅਤੇ ਇਸ ਦੇ ਨਾਲ ਦਾ ਰੰਗੂਵਾਲ, ਫਲੇਵਾਲ, ਜੰਡ, ਧੂਰਕੋਟ ਅਤੇ ਕਾਲਖ, ਇਹਨਾਂ ਪਿੰਡਾਂ ਵਿੱਚ ਕੋਸ਼ਿਸ਼ ਕੀਤੀ। ਅਤੇ ਨਵੰਬਰ ਗੁਰੂ ਨਾਨਕ ਦੇਵ ਦਾ ਜਨਮਦਿਨ ਪਿਛਲੇ ਸਾਲ 2003 'ਚ, ਉਦੋਂ ਅਸੀਂ ਇਹ ਲਾਇਬ੍ਰੇਰੀ ਬਣਾ ਕੇ ਪਿੰਡਾਂ 'ਚ ਲਿਆਂਦੀ। ਅਤੇ ਥੋੜ੍ਹੀ ਦੇਰ ਤੋਂ ਬਾਅਦ ਦੇਖਿਆ ਵੀ ਸਿਰਫ 3 ਪਿੰਡ 'ਚ ਸਾਨੂੰ ਪੂਰਾ ਸਹਿਯੋਗ ਮਿਲਿਆ, ਅਤੇ ਇਹਦੇ ਵਿੱਚ ਪੰਚਾਇਤਾਂ ਵੀ ਸੀਆਂ ਅਤੇ ਦੂਜੇ ਬੰਦੇ ਵੀ ਸੀ। ਉਦੋਂ ਫਿਰ ਹੁਣ ਅਸੀਂ ਇਸ ਲਾਇਬ੍ਰੇਰੀ ਸੈਟਅਪ ਕੀਤੀ, ਅਤੇ ਪਿਛਲੇ 1 ਮਹੀਨੇ ਤੋਂ ਪਿੰਡਾਂ ਵਿੱਚ ਅਸੀਂ ਜਾ ਰਹੇ ਹਾਂ। ਹਰੇਕ ਵੀਰਵਾਰ ਨੂੰ 1 ਘੰਟਾ ਇਹਨਾਂ 3 ਪਿੰਡਾਂ 'ਚ ਜਾਂਦੇ ਹਾਂ, ਲਾਇਬ੍ਰੇਰੀ ਦੇ ਕਾਰਡ ਬਣਾਏ ਆ, ਅਤੇ ਤਕਰੀਬਨ 150 ਤੋਂ ਉੱਤੇ ਕਿਤਾਬਾਂ ਲੈਣ ਵਾਲੇ ਆਉਂਦੇ ਆ, ਅਤੇ ਉਹ ਆਪਣਾ ਕਾਰਡ ਦਿਖਾਏ, ਅਤੇ ਇਸ ਤੋਂ ਜ਼ਿਆਦਾ ਦੁੱਗਣੇ ਬੰਦੇ ਆ ਕੇ ਕਿਤਾਬਾਂ ਪੜ੍ਹਦੇ ਆ, ਅਤੇ 1 ਘੰਟਾ ਬਤੀਤ ਕਰਦੇ ਆ, ਫਿਰ ਅਗਲੇ ਹਫ਼ਤੇ ਫਿਰ ਆ ਜਾਂਦੇ। ਡਾਕਟਰ ਸਾਹਿਬ ਤੁਸੀਂ ਕਿਹੜੇ ਸਨ ਵਿੱਚ ਬਾਹਰ ਗਏ ਅਤੇ ਉੱਥੇ ਕੀ ਕੰਮ ਸ਼ੁਰੂ ਕੀਤੇ? ਮੈਂ ਜੀ 1963 ਵਿੱਚ ਬਾਹਰ ਗਿਆ, ਅਤੇ ਪਹਿਲਾਂ ਇੰਗਲੈਂਡ ਪੜ੍ਹਾਇਆ, ਅਤੇ ਉਸ ਤੋਂ ਬਾਅਦ 6 ਮਹੀਨੇ ਤੋਂ ਬਾਅਦ ਫਿਰ ਮੈਨੂੰ ਕੈਨੇਡਾ ਟੀਚਿੰਗ ਜੋਬ ਮਿਲ ਗਈ, ਉੱਥੇ ਪੜ੍ਹਾਇਆ। ਇਸ ਦੌਰਾਨ ਮੈਂ ਲਾਇਬ੍ਰੇਰੀਆਂ ਦਾ ਵੀ ਕੰਮ ਸਕੂਲਾਂ 'ਚ ਕਰਦਾ ਰਿਹਾ, ਅਤੇ 1970 ਵਿੱਚ ਫਿਰ ਮੈਨੂੰ ਸਕਾਲਰਸ਼ਿਪ ਮਿਲ ਗਿਆ ਲਾਇਬ੍ਰੇਰੀ ਪੜ੍ਹਨ ਦਾ। ਉਹਦੀ ਵਜ੍ਹਾ ਇਹ ਦੇਖੀ ਵੀ ਕਲਾਸਾਂ ਵਿੱਚ ਡਿਸਿਪਲਿਨ ਵੱਧ ਖਰਾਬ ਹੁੰਦਾ ਜਾਂਦਾ। ਮੈਂ ਕਿਹਾ ਕੋਈ ਐਸਾ ਸਾਧਨ ਟ੍ਰੇਨਿੰਗ ਲਈਏ ਜਿਸ ਨਾਲ ਕੰਮ ਵੀ ਹੋਵੇ ਅਤੇ ਤੁਹਾਡਾ ਤਜਰਬਾ ਵੀ ਕੰਮ ਆ ਜਾਵੇ। ਸੋ ਮੈਂ ਫਿਰ ਲਾਇਬ੍ਰੇਰੀ ਦਾ ਮੈਨੂੰ ਸਕਾਲਰਸ਼ਿਪ ਮਿਲ ਗਿਆ ਕੈਨੇਡੀਅਨ ਗੌਰਮੈਂਟ ਤੋਂ, ਫਿਰ USA ਵਿੱਚ ਪੜ੍ਹਿਆ, ਅਤੇ ਉੱਥੇ ਫਿਰ ਕੰਮ ਮਿਲ ਗਿਆ। 1970 ਤੋਂ 1983 ਤੱਕ ਮੈਂ USA 'ਚ ਰਿਹਾ, ਵਿੱਦਿਆ ਵੀ ਰਹੀ ਉੱਥੇ, ਅਤੇ ਕੰਮ ਵੀ ਕੀਤਾ, ਓਰੀਜਨਲ ਡਾਇਰੈਕਟਰ ਲਾਇਬ੍ਰੇਰੀਆਂ ਦਾ ਰਿਹਾ। ਉਹਨਾਂ ਦੀ ਅਵਾਰਡ ਦਾ ਇਹ ਹੈ ਵੀ ਜਦੋਂ ਤੁਸੀਂ ਉੱਥੇ ਕੋਈ ਪਬਲਿਕ ਸਰਵਿਸ ਕਰਦੇ ਹੋ, ਜਿਹੜੀਆਂ ਸੁਸਾਇਟੀਆਂ ਉਹ ਆਪੇ ਸਿਲੈਕਟ ਕਰਦੀਆਂ ਤੁਹਾਡੇ ਕੰਮ ਦੇ ਬੇਸਿਸ 'ਤੇ, ਅਤੇ ਮੈਨੂੰ ਯੂਨਾਈਟਿਡ ਨੇਸ਼ਨ ਦਾ ਅਵਾਰਡ ਮਿਲਿਆ ਇੰਟਰਨੈਸ਼ਨਲ ਅੰਡਰਸਟੈਂਡਿੰਗ ਵਧਾਉਣ ਦਾ। ਫਿਰ 5 ਡੈਲਟਾ ਕੈਪ ਆ, ਜਿਹੜੀ ਕਿ ਐਜੂਕੇਸ਼ਨ ਦੀ ਸਭ ਤੋਂ ਉੱਚ ਐਸੋਸੀਏਸ਼ਨ ਹੈ, ਉਹਨਾਂ ਦਾ ਅਵਾਰਡ ਮਿਲਿਆ ਇਸੇ ਤਰ੍ਹਾਂ ਦਾ ਅੰਡਰਸਟੈਂਡਿੰਗ ਵਧਾਉਣ ਦਾ ਅਤੇ ਲਾਇਬ੍ਰੇਰੀ ਸੇਵਾ ਕਰਨ ਦਾ। ਅਤੇ ਬਾਕੀ ਹੋਰ ਲੋਕਲ ਅਤੇ ਰੀਜਨਲ ਅਵਾਰਡ ਕਿੰਨੇ ਮਿਲੇ ਨੇ। ਮੈਂ ਰੀਜਨਲ ਮੀਡੀਆ ਐਸੋਸੀਏਸ਼ਨ ਦਾ 3 ਸਾਲ ਪ੍ਰਧਾਨ ਵੀ ਰਿਹਾ। ਇਸ ਲਾਇਬ੍ਰੇਰੀ ਬੈਨ ਨੂੰ ਤੁਹਾਨੂੰ ਚਲਾਉਣ ਵਾਸਤੇ ਗੌਰਮੈਂਟ ਵੱਲੋਂ ਕੀ ਸਹਿਯੋਗ ਦਿੱਤਾ ਗਿਆ? ਦੇਖੋ ਜੀ, ਗੌਰਮੈਂਟ ਵੱਲੋਂ ਕੋਈ ਸਹਿਯੋਗ ਨਹੀਂ ਮਿਲਿਆ, ਸਿਰਫ ਜਿਹੜੇ IG ਮਿਸਟਰ ਪ੍ਰਸਾਦ ਜਿਨ੍ਹਾਂ ਦੀ ਡੈਥ ਹੋ ਚੁੱਕੀ ਹੈ, ਉਹਨਾਂ ਦੀ ਹੈਲਪ ਨਾਲ ਇਸ ਲਾਇਬ੍ਰੇਰੀ ਨੂੰ ਜਿਹੜਾ ਹੈ ਇਸ ਲਾਇਬ੍ਰੇਰੀ ਦਾ ਲਾਇਸੈਂਸ ਓਪਰੇਟ ਕਰਨ ਦਾ ਮਿਲਿਆ। ਅਗਰ ਉਹ ਨਾ ਕਰਦੇ ਤਾਂ ਉਹ ਇਹ ਗੱਲ ਨਹੀਂ ਸੀ ਬਣਨੀ, ਕਿਉਂਕਿ ਅੱਜ ਤੱਕ ਪੰਜਾਬ ਵਿੱਚ ਕੋਈ ਮੋਬਾਈਲ ਲਾਇਬ੍ਰੇਰੀ ਕਿਸੇ ਸੰਸਥਾ ਦੀ ਅਪਰੂਵ ਨਹੀਂ ਹੋਈ, ਅਤੇ ਹੁਣ ਵੀ ਇਹ ਸਾਡੀ ਹਾਲਤ ਗਣੇਸ਼ ਵਾਲੀ ਹੈ, ਨਾ ਅਸੀਂ ਆਦਮੀਆਂ 'ਚ ਅਤੇ ਨਾ ਅਸੀਂ ਜਾਨਵਰਾਂ 'ਚ। ਇਹਦਾ ਟੈਕਸ ਤਕਰੀਬਨ 30,000 ਰੁਪਈਆ ਸਾਲ ਦਾ ਦੇਣਾ ਪੈਂਦਾ, ਜਦਕਿ ਸਾਨੂੰ 2,000 ਟੈਕਸ ਰੋ ਟੈਕਸ ਲੱਗਣਾ ਚਾਹੀਦਾ। ਸੋ ਗੌਰਮੈਂਟ ਦੀ ਕੋਈ ਸਹਾਇਤਾ ਨਹੀਂ ਮਿਲੀ। ਦੋਸਤਾਂ ਨੇ ਜਿਹੜੇ ਗੌਰਮੈਂਟ ਵਿੱਚ ਨੇ ਉਹਨਾਂ ਨੇ ਆਪਣੇ ਕਰੀਂ ਹੈਲਪ ਕੀਤੀ। ਅਸੀਂ ਜੀ ਪੰਜਾਬ ਵਿੱਚ 141 ਬਲਾਕ ਨੇ, ਅਗਰ ਸਾਨੂੰ ਠੀਕ ਤਰ੍ਹਾਂ ਸਹਿਯੋਗ ਮਿਲੇ, ਅਸੀਂ ਹਰੇਕ ਬਲਾਕ ਦੇ NR ਰਾਹੀਂ ਲੱਭ ਕੇ ਹਰੇਕ ਬਲਾਕ ਸ਼ੁਰੂ ਕਰਨ ਦੀ ਸਾਡੀ ਕੋਸ਼ਿਸ਼ ਹੈ। ਲੇਕਿਨ ਇਹ ਨਮੂਨੇ ਤੌਰ 'ਤੇ ਅਸੀਂ ਪਹਿਲਾਂ ਦਿਖਾ ਕੇ ਪਬਲਿਕ ਲਾਇਬ੍ਰੇਰੀ ਐਕਟ ਪਾਸ ਕਰਾਵਾਂਗੇ। ਉਹ ਐਕਟ ਪਾਸ ਹੋਣ ਤੋਂ ਬਾਅਦ ਫਿਰ ਕੁਛ ਮਦਦ ਲੋਕਲ ਹੋ ਅਤੇ ਕੁਛ NR ਹੋ। ਸੋ ਸਾਡਾ ਟੀਚਾ ਹਰ ਬਲਾਕ ਵਿੱਚ 1 ਪਬਲਿਕ ਮੋਬਾਈਲ ਲਾਇਬ੍ਰੇਰੀ ਹੋਵੇ। ਇਸ ਵੇਲੇ ਅਸੀਂ 3 ਪਿੰਡਾਂ ਵਿੱਚ 150 ਤੋਂ ਉੱਤੇ ਮੈਂਬਰ ਬਣਾਏ ਆ, ਉਹ ਕਿਤਾਬਾਂ ਲਿਜਾਂਦੇ ਆ ਅਤੇ ਹਰ ਹਫ਼ਤੇ ਵਾਪਸ ਲਿਆਉਂਦੇ ਆ। ਉਸ ਤੋਂ ਇਲਾਵਾ ਇੰਨੇ ਹੀ ਬੰਦੇ
ਲਾਇਬ੍ਰੇਰੀ ਵਿੱਚ ਬੈਠ ਕੇ ਕਿਤਾਬਾਂ ਪੜ੍ਹਦੇ ਆ। ਕਈ ਦਫ਼ਾ ਅਸੀਂ ਦੇਖੋ ਵੀ ਬੱਚਾ ਕਿਤਾਬ ਪੜ੍ਹਦਾ ਲੇਕਿਨ ਉਹਨੂੰ ਆਲੇ ਦੁਆਲੇ ਦਾ ਕੋਈ ਪਤਾ ਨਹੀਂ ਚੱਲ ਕੇ ਸਾਰੀ ਬਸ ਪੜ੍ਹਨ ਵਾਲਿਆਂ ਨੇ ਭਰੀ ਆ। ਉਹ ਆਪਣੀ ਮਸਤੀ ਨਾਲ ਕਿਤਾਬਾਂ ਪੜ੍ਹਦੇ ਆ, ਜਦ ਉਹਨੂੰ ਕਹੀਦਾ ਵੀ 20 ਮਿੰਟ ਰਹਿੰਦੇ ਆ ਜਾਣ ਨੂੰ ਉਹ ਕਿਤਾਬਾਂ ਛੱਡ ਕੇ ਚਲੇ ਜਾਂਦੇ। ਇਸ ਲਾਇਬ੍ਰੇਰੀ ਵਿੱਚ ਤੁਹਾਡਾ ਕਿੰਨਾ ਕੁ ਖਰਚ ਆਇਆ ਹੈਗਾ? ਇਸ ਲਾਇਬ੍ਰੇਰੀ ਵਿੱਚ ਜੀ ਤਕਰੀਬਨ 22 ਲੱਖ ਰੁਪਈਆ ਮੇਰਾ ਨਹੀਂ ਜਿਹੜਾ ਇਸ ਚਲਾਉਣ 'ਚ ਖਰਚ ਹੋਇਆ ਤਨਖਾਹਾਂ ਅਤੇ ਹੋਰ, ਅਤੇ ਉਹ ਆ 90% ਮੇਰੀ ਘਰਵਾਲੀ ਨੇ ਦਿੱਤਾ। ਉਹ ਕੰਮ ਕਰਦੀ ਹੈ ਮੈਂ ਇੱਥੇ ਲਾਇਬ੍ਰੇਰੀ ਚਲਾਉਣ, ਉਹ ਵੀ ਲਾਇਬ੍ਰੇਰੀਅਨ ਹੈ, ਅਤੇ ਇਸ ਪਿਛਲੀ ਗਰਮੀ ਦੀਆਂ ਛੁੱਟੀਆਂ 'ਚ ਉਹ ਸਾਰੀ ਲਾਇਬ੍ਰੇਰੀ ਮੇਰੇ ਨਾਲ ਸੈੱਟ ਕਰਾ ਕੇ ਗਈ। ਅਸੀਂ ਜੀ ਪਬਲਿਕ ਲਾਇਬ੍ਰੇਰੀ ਜੀ ਯੂਨੈਸਕੋ ਨੇ ਰਿਕਮੈਂਡੇਸ਼ਨ ਦਿੱਤੀਆਂ ਗਾਈਡਲਾਈਨ, ਉਹਦੇ ਮੁਤਾਬਕ ਹਰ ਵਿਸ਼ੇ 'ਤੇ ਕਿਤਾਬ, ਲੇਕਿਨ ਧਰਮ ਸੰਬੰਧੀ ਹੋਣਗੀਆਂ, ਧਰਮ ਦੀ ਜਾਣਕਾਰੀ ਦੇਣਗੀਆਂ, ਪੋਲੀਟਿਕਸ ਦੀ ਹਰ ਤਰ੍ਹਾਂ ਦੀ ਜਾਣਕਾਰੀ ਦੇਣਗੀਆਂ, ਲੇਕਿਨ ਕੋਈ ਪੋਲੀਟੀਕਲ ਪ੍ਰੋਪੇਗੈਂਡਾ ਨਹੀਂ, ਨਾ ਕਿਸੇ ਇੱਕ ਧਰਮ ਦੀ ਕੋਈ ਪ੍ਰੋਪੇਗੈਂਡਾ। ਇਸ ਲਾਇਬ੍ਰੇਰੀ ਨੂੰ ਚਲਾਉਣ ਵਿੱਚ ਅਤੇ ਜਿਹੜੇ ਕੁਛ ਮਿੱਤਰ ਇੱਥੇ ਨੇ ਉਹਨਾਂ ਨੇ, ਜਿਸ ਤਰ੍ਹਾਂ ਇੱਕ ਮਿੱਤਰ ਹੈ ਉਹ ਸਿਰਫ ਤਨਖਾਹ ਦੇਣ ਦਾ ਜ਼ਿੰਮੇਵਾਰੀ ਲੈਂਦਾ, ਪੈਸੇ ਉਹਨੂੰ ਦੇ ਦਿੱਤੇ ਆ। ਦੂਸਰਾ ਮਿੱਤਰ ਹੈ ਉਹ ਜਦ ਮੈਂ ਚਲਾ ਜਾਂਦਾ ਅਮਰੀਕਾ, ਉਹ ਇਹਦਾ ਵੀ ਬੇਸਰ ਚੱਲੇ ਬੇਸਰ ਆਵੇ ਉਹਦਾ। ਇਸ ਤਰ੍ਹਾਂ ਡਾਕਟਰ ਅਮਰਜੀਤ ਸਿੰਘ ਨੇ, ਉਹ ਟਰੱਸਟ ਦੇ ਮੈਂਬਰ ਨੇ, ਉਹ ਓਵਰਆਲ ਜਾਣਕਾਰੀ ਰੱਖਦੇ ਨੇ, ਉਹ PIU ਤੋਂ ਪ੍ਰੋਫੈਸਰ ਰਿਟਾਇਰ ਹੋਏ ਨੇ। ਸੋ ਇੱਥੋਂ ਸਹਿਯੋਗ ਜਿਹੜਾ ਮਿਲਿਆ, ਮਾਇਕ ਨਹੀਂ ਪਰ ਮਾਇਕ ਸਹਿਯੋਗ ਨੇ ਸਭ ਤੋਂ ਜ਼ਿਆਦਾ, ਅਤੇ ਸਰਦਾਰ ਮਨਮੋਹਨ ਸਿੰਘ ਚੰਡੀਗੜ੍ਹ ਨੇ ਜਿਹਨੇ ਚੰਡੀਗੜ੍ਹ ਦੇ ਕੰਮ ਨੇ ਉਹ ਸਾਰੇ ਕਰਾਉਂਦੇ ਨੇ, ਇਸ ਲਈ ਹਰ ਪਾਸਿਓਂ ਸਹਿਯੋਗ ਮਿਲਿਆ। ਹਾਂਜੀ, ਅਸੀਂ ਇਹਨਾਂ ਨੂੰ ਸਾਥ ਦਿੰਦੇ ਹਾਂ ਜੀ, ਅਤੇ ਜਦੋਂ ਇਹਨਾਂ ਦੀ ਬੱਸ ਸਾਡੇ ਪਿੰਡ ਆ ਜਾਂਦੀ ਆ, ਅਸੀਂ ਇਹਨਾਂ ਦਾ ਸਾਥ ਦੇ ਕੇ ਗਾਹਾਂ ਬੱਸ ਪਿੰਡਾਂ 'ਚ ਤੋਰਦੇ ਹਾਂ, ਅਤੇ ਉਹ ਜਾ ਕੇ ਅੱਗੇ ਕਿਤਾਬਾਂ ਬੱਚਿਆਂ ਨੂੰ ਦਿੰਦੇ ਨੇ, ਅੱਗੇ ਬੱਚੇ ਪੜ੍ਹਦੇ ਨੇ, ਪੜ੍ਹ ਕੇ ਵਾਪਸ ਕਰ ਦਿੰਦੇ ਆ ਜੀ। ਇਹ ਜੀ ਮੈਂ ਡਾਕਟਰ ਸਾਹਿਬ ਮੇਰੇ ਪਿੰਡ ਦੇ ਵਾਸੀ ਨੇ, ਅੱਗੇ ਪਹਿਲਾਂ ਵੀ ਇਸ ਸਕੂਲ ਦੀ ਸੇਵਾ ਆਪਣੇ ਪਰਿਪਰਸ਼ਿਤ ਕਰਾ ਰਹੇ ਨੇ, ਫਿਰ ਇਹਨਾਂ ਨੇ ਮੈਂ ਇਹਨਾਂ ਨੂੰ ਕੁਛ ਮੈਨੂੰ ਨਾਲ ਮਿਲ ਕੇ ਮੈਂ ਇਹਨੂੰ ਸਹਿਯੋਗ ਦੇ ਰਿਹਾ। ਸਾਡੇ ਪੰਚ ਸਾਹਿਬ ਵੀ, ਸਾਡੇ ਸਰਪੰਚ ਸਾਹਿਬ ਜਿੰਦਰ ਸਿੰਘ ਵੀ, ਉਹ ਵੀ ਨਾਲ ਮੇਰੀ ਹੈਲਪ ਕਰ ਰਹੇ ਨੇ, ਅਤੇ ਅਸੀਂ ਸਕੂਲ ਦਾ ਵੀ ਕੰਮ, ਮੈਂ ਪੰਚਾਇਤ ਦੇ ਕੰਮ ਵੀ ਅਸੀਂ ਬੜੇ, ਮੈਨੂੰ ਕਰਦਾ ਕੋਈ ਨਿੱਜੀ ਕੰਮ ਨਹੀਂ, ਮੈਂ ਇਸੇ ਸਭ ਸੇਵਾ 'ਤੇ ਹੀ ਹਾਂ। ਅਤੇ ਸੋ ਜਿਹੜੇ ਵੀ ਜਿੰਨੇ ਮੈਂਬਰ ਬਣਾਏ ਬੱਸ ਦੇ, ਜਿੰਨੇ ਵੀ ਕਿਸੇ ਪਾਸੇ ਦਾ ਆਉਣਾ ਜਾਣਾ ਸਾਰਾ, ਫਿਰ ਬਾਹਰੋਂ ਬੁੱਕਸ ਲਿਆਉਂਦੇ ਨੇ ਉਹ ਮੇਰੇ ਨਾਲ ਇੱਥੇ ਪਾਉਂਦੀਆਂ ਨੇ, ਮੈਂ ਇਹਨਾਂ ਨੂੰ ਫਿਰ ਅਹਿਮਦਗੜ੍ਹ ਜਾ ਕੇ ਦੇ ਆਉਂਦਾ, ਅਤੇ ਸਾਰਾ ਨਾਲ ਮਿਲ ਕੇ ਜਿੰਨਾ ਕੰਮ ਹੈ ਉਹ ਸਾਰਾ ਫਿਰ ਇੱਥੇ ਮੇਰੀ ਇਹਨਾਂ ਨਾਲ ਬੜੀ ਹੈਲਪ ਕਰਦੇ ਹਾਂ। ਅਸੀਂ 50-55 ਮੈਂਬਰ ਬਣਾਏ ਨੇ, ਅਤੇ ਸਾਡੇ ਫਿਰ ਵੀਰਵਾਰ ਨੂੰ ਐਵਰੀ ਵੀਕਲੀ ਆਉਂਦੀ ਹੈ ਇਹ, ਅਤੇ ਸਾਡੇ ਉੱਥੇ ਗੁਰਦੁਆਰਾ ਕੋਈ ਜਗ੍ਹਾ ਹੈ ਖੜ੍ਹਨ ਨੂੰ, ਉੱਥੇ ਬੈਂਚ ਲਿਆ, ਉੱਥੇ ਕਾਫੀ ਮੈਂਬਰ ਫਿਰ ਆ ਜਾਂਦੇ ਨੇ, ਕਿਤਾਬਾਂ ਵਗੈਰਾ ਬੱਚੇ ਲੈ ਜਾਂਦੇ ਨੇ, ਦੂਸਰੇ ਜਿਹੜੇ ਮੈਂਬਰ ਨੇ ਉਹ ਆਫਟਰ ਵੀਕ ਫਿਰ ਰਿਟਰਨ ਕਰ ਜਾਂਦੇ ਨੇ ਕੰਪਿਊਟਰ ਸਿਸਟਮ ਨਾਲ। ਹੋਰ ਵੀ ਜੋ ਹੈ ਅਸੀਂ ਜਿੰਨੀ ਵੀ ਸਾਡੀ ਹੈਲਪ ਹੈ, ਅਸੀਂ ਮੈਂ ਅਤੇ ਸਾਰੇ ਪਿੰਡ ਅਸੀਂ ਸਹਿਯੋਗ ਨਾਲ, ਸਰਪੰਚ ਨਾਲ ਰਲ ਕੇ ਇਹਨਾਂ ਦਾ ਬਹੁਤ ਕਰਦੇ ਹਾਂ। ਡਾਕਟਰ ਜਸਵੰਤ ਸਿੰਘ ਦੁਆਰਾ ਸਮਰਪਿਤ ਇਹ ਮੋਬਾਈਲ ਲਾਇਬ੍ਰੇਰੀ ਫਿਲਹਾਲ ਇਲਾਕੇ ਦੇ ਜੁੜਾਹਾਂ, ਰੰਗੂਵਾਲ, ਫੱਲੇਵਾਲ 3 ਪਿੰਡਾਂ ਵਿੱਚ ਹਫ਼ਤੇ ਦੇ ਹਫ਼ਤੇ 1-1 ਘੰਟੇ ਲਈ ਜਾਂਦੀ ਹੈ, ਜਿੱਥੇ ਕਿ ਇਸ ਲਾਇਬ੍ਰੇਰੀ ਵਿੱਚੋਂ ਬੱਚਿਆਂ ਨੂੰ ਉਹਨਾਂ ਦੀ ਪਸੰਦ ਦੀਆਂ ਕਿਤਾਬਾਂ ਇਸ਼ੂ ਕੀਤੀਆਂ ਜਾਂਦੀਆਂ ਨੇ। ਉੱਥੇ ਕਿਤਾਬਾਂ ਪੜ੍ਹਨ ਦੇ ਚਾਹਵਾਨ ਮੋਬਾਈਲ ਲਾਇਬ੍ਰੇਰੀ ਦੇ ਪਿੰਡ ਵਿੱਚ ਪੜਾਅ ਦੇ ਦੌਰਾਨ ਬੱਸ ਵਿੱਚ ਬੈਠ ਕੇ ਲੋੜੀਂਦੀਆਂ ਕਿਤਾਬਾਂ ਪੜ੍ਹ ਵੀ ਸਕਦੇ ਨੇ। ਇਸ ਲਾਇਬ੍ਰੇਰੀ ਦੇ ਮੈਂਬਰ ਬਣਨ ਲਈ ਮਾਮੂਲੀ ਜਿਹੀ ਫੀਸ ਰੱਖੀ ਗਈ ਹੈ। ਇਹ ਲਾਇਬ੍ਰੇਰੀ ਕੰਪਿਊਟਰਾਈਜ਼ਡ ਹੈ ਅਤੇ ਇਸ ਦਾ ਕੈਟਾਲੋਗ ਪੜ੍ਹ ਕੇ ਤੁਸੀਂ ਆਪਣੀ ਮਰਜ਼ੀ ਦੀ ਕਿਤਾਬ ਦੀ ਚੋਣ ਕਰ ਸਕਦੇ ਹੋ। ਪੰਜਾਬ ਦੇ ਹੋਰ ਇਲਾਕਿਆਂ ਦੇ ਪਿੰਡਾਂ ਵਿੱਚ ਵੀਰਵਾਰ ਨੂੰ ਛੱਡ ਕੇ ਕਿਸੇ ਦਿਨ ਵੀ ਇਸ ਮੋਬਾਈਲ ਲਾਇਬ੍ਰੇਰੀ ਨੂੰ ਡੈਮੋਸਟ੍ਰੇਸ਼ਨ ਲਈ ਭੇਜਿਆ ਜਾ ਸਕਦਾ ਹੈ, ਪਰ ਇਸ ਲਈ ਤੇਲ ਦਾ ਖਰਚਾ ਦੇਣਾ ਪਵੇਗਾ। ਡਾਕਟਰ ਜਸਵੰਤ ਸਿੰਘ ਨੇ ਪੰਜਾਬ ਲਾਇਬ੍ਰੇਰੀ ਐਸੋਸੀਏਸ਼ਨ ਦੇ ਸਹਿਯੋਗ ਨਾਲ ਸਾਨੂੰ 1993 ਵਿੱਚ ਪੰਜਾਬ ਲਾਇਬ੍ਰੇਰੀ ਐਕਟ ਦਾ ਡਰਾਫਟ ਪੰਜਾਬ ਸਰਕਾਰ ਨੂੰ ਪੇਸ਼ ਕੀਤਾ ਸੀ ਤਾਂ ਕਿ ਇਸ ਬਾਰੇ ਬਿੱਲ ਪਾਸ ਕੀਤਾ ਜਾ ਸਕੇ, ਪਰ ਪਿਛਲੇ 22 ਸਾਲਾਂ ਵਿੱਚ ਇਸ ਬਾਰੇ ਫਾਈਲ ਹੇਠਲੇ ਲੈਵਲ ਤੋਂ ਚੱਲ ਕੇ ਸਿਰਫ ਸੈਕਟਰੀ ਲੈਵਲ ਤੱਕ ਪਹੁੰਚੀ ਹੈ। ਸਰਕਾਰ ਨੂੰ ਚਾਹੀਦਾ ਹੈ ਕਿ ਪੰਜਾਬ ਲਾਇਬ੍ਰੇਰੀ ਐਕਟ ਨੂੰ ਜਲਦੀ ਤੋਂ ਜਲਦੀ ਪਾਸ ਕਰੇ, ਨੋਟੀਫਾਈ ਕਰੇ ਅਤੇ ਇਸ ਨੂੰ ਓਪਰੇਟਿਵ ਬਣਾਵੇ। ਸਰਕਾਰ ਇਸ ਐਕਟ ਨੂੰ ਲਾਗੂ ਕਰਦਿਆਂ ਇਹ ਵੀ ਖਿਆਲ ਰੱਖੇ ਕਿ ਇਸ ਦੇ ਅਧੀਨ ਆਉਣ ਵਾਲੀਆਂ ਸੰਸਥਾਵਾਂ 'ਤੇ ਲੋਕਲ ਕੰਟਰੋਲ ਹੋਵੇ ਅਤੇ ਸਰਕਾਰ ਵੱਲੋਂ ਦਿੱਤੀ ਜਾਣ ਵਾਲੀ ਗ੍ਰਾਂਟ ਨਿਸ਼ਚਿਤ ਕੀਤੀ ਜਾਵੇ। ਇਹਨਾਂ ਲਾਇਬ੍ਰੇਰੀਆਂ 'ਤੇ ਖਰਚ ਹੋਣ ਵਾਲੀ ਬਾਕੀ ਦੀ ਰਕਮ NRI ਦੇ ਸਹਿਯੋਗ ਨਾਲ ਸਥਾਨਕ ਅਦਾਰੇ ਆਪੇ ਕਰਨਗੇ। ਜਸਵੰਤ ਸਿੰਘ ਜੀ ਉਹਨਾਂ ਨੇ ਬੜਾ ਨੇਕ ਅਤੇ ਪਵਿੱਤਰ ਕੰਮ ਕੀਤਾ,